देखो जी गाना बनाना भी किसी औखी गल नहीं है ना जी परौठे बनाने हाँ जी सत श्री अकाल जी सारयां नूं मैं तुहाडा सुखविंदर संधू जो कि अज शूट हो रहा गीत अपना सरदारी सौंग तो जल्द ही म्यूजिकल चिप्स से लैके असं आ रहे हैं तो तुसीं वध तों वध सबसक्राइब करो तो लाइक करो तो दस्यो किस तरह का लगा फिर असी इस तरह के सरदारी सौंग लैके आते रहेंगे। गुड मॉर्निंग म्यूजिकल चिप्स फैमिली की हाल चाल है तुहाडा उम्मीद करते वधिया होवोगे। सुबह के 5 बज चुके हैं चाह हाथ च है नाल गिटार है तो साड़ी मॉर्निंग इदा ही होंगी है ठीक है तो अज आप जा रहे फिर एक ब्लॉग शूट करना पहले चाह पी लिए फिर उस तो बाद ब्लॉग शूट कर जाते हैं। रुको जरा सबर करो दिल लो जी मैं ते अपना मनप्रीत हो गया तैयार सानू गड्डी च लैके नहीं असी हुण चले आ अपनी स्कूटरी दे समान असी लद लिया सारा साडे को है ना पूरा है। चलो समान ना रह जे कोई होर ना बाद च अपन कलाकार गाला कड्ढे के आवियां करके मेरा समान भुल आए ते चलो जी आपां पहुंचदे आ लोकेशन ते लोकेशन ते जाके तुहानू दिखाउने आ कि शूट ते की कुछ हो रहा बने रहो साडे नाल मास्क ला लै मास्क होर ना हो जाए आप चलान हो जाए कि राह नहीं मिलिया ते असी फिर इधर दी शॉट कट पाया भाई जी वेख के राह पुट्ठा ही चलो लोकेशन तो रह गए आप 3 किलोमीटर दूर तो पिंड आ गया भिंडर कला अच्छ लोकेशन है जी इतने शूट इतें ही हो रहा वा तो आप व्यू देख रहे चारे पास क्या नज़ारा देखो आए हाए चारे पास सोना ही सोना तो एक हीरे देख लो दो डायमंड देख लो मैं दो ठीक है जी ओके जी चलो आप पहुँचते फिर छेती छेती पहुँच गए आप लेट हो गए वैसे तो भिंडर मेरे ख्याल च नूर का भी पिंड है नूर का पिंड है कोशिश करा नूर नूर न भी मिल गया आप ठीक है अज कोशिश करा ओके जी लो जी आप पहुँच गए भिंडर के अड्डे च है ना अड्डे च पहुँच के साढ़े नाल के बंदे भाई रह गए पिछे थोड़ा जहा अजे आ लैन दो फिर चलते कट्ठे सारे ने Woke up on a Saturday morning, hoping that you had called me. Realized it was the afternoon, I feel sleeping off the party. Party from the night before, summer heat had us down at the shore. I told you what you meant to me. लो जी लोकेशन तो पहुँच गए मौसम भी ठीक है पर कितना कहते बारिश ना हो जाए जे मीह पै गया तो काम खराब हो जाएगा अपने शेर बैठे हुए दो शेर घेंट काम किसान मजदूर एक था जिंदाबाद घेंट लगते पे ये लोकेशन उपरों देखते पे हैं जी लोकेशन साढ़े बाई विक्की जी आ रहे हैं हाँ जी उस्ताद जी अपना पोज सेट करते हुए क्या हाँ टाइल नहीं आता उ अपना की कहते वॉलपेपर
ਲਓ ਜੀ ਲੋਕੇਸ਼ਨਾਂ ਹੋ ਰਹੀਆਂ ਸੈੱਟ ਅਤੇ ਆਪਣੀ ਥਾਰ ਹੋ ਗਈ ਤਿਆਰ। ਸੋਨੂੰ ਭਾਈ ਸਾਡੇ ਸ਼ਿੰਕ ਲੈਣੇ ਤੁਸੀਂ, ਠੀਕ ਹੈ ਨਾ? ਜ਼ਰੂਰ ਜ਼ਰੂਰ ਭਾਈ, ਜ਼ਰੂਰ ਜੀ। ਸਾਡੇ ਵੀਰ ਜੀ ਤਿਆਰ ਹੋ ਕੇ ਆ ਗਏ ਆ। ਕਹਿੰਦੇ ਨੀਚੇ ਤੋਂ ਹੀ ਕਰ ਲਓ, ਦੇਖ ਲਓ ਜੀ ਆਹ ਪੇਜ ਵਿੱਚ ਵੀ ਆ ਗਿਆ। ਇੱਧਰ ਦੇਖੋ, ਇੱਥੋਂ ਕਿੰਨਾ ਜ਼ਬਰਦਸਤ ਆਹ ਵਾਲੇ ਪਿੱਛੇ ਲੋਕੇਸ਼ਨ ਬੜੀ ਜ਼ਬਰਦਸਤ ਆ ਰਹੀ ਹੈ। ਹਾਂ, ਲਾਈਟ ਬੜੀ ਪਿਆਰੀ ਆ। ਉਹਨੂੰ ਕਹਾਂ ਫਟਾਫਟ ਤਿਆਰੀ ਕਰ ਲਓ। ਛੋਲੇ ਲੰਮੋ ਜਨ ਸਾਈਡ ਤੇ ਹੋ ਗਏ। ਟਾਈਟਲ ਸਰਦਾਰ ਹੀ ਰੱਖਣਾ ਇਹਦਾ, ਹੈਂ ਸਰਦਾਰ? ਇਹ ਤਾਂ ਦੇਖ ਲਾਂਗੇ ਬਾਅਦ ਚ। ਮਤਲਬ ਇੱਕ ਵਾਰੀ ਜਿਹੜਾ ਟੈਂਪਰੇਰੀ ਟਾਈਟਲ ਉਹ ਸਰਦਾਰ ਆ, ਮੁਛਾਲੇ ਸਰਦਾਰ। ਮਤਲਬ ਜਿਹੜਾ ਗੀਤ ਦਾ ਕਨਸੈਪਟ ਆ ਉਹ ਪੱਗ ਨੂੰ ਤੇ ਸਰਦਾਰੀ ਨੂੰ ਪ੍ਰਮੋਟ ਕਰਨ ਲਈ, ਸਰਦਾਰ ਤੇ ਮੁੱਛਾਂ। ਹਾਂ ਜੀ, ਹਾਂ ਜੀ, ਮੁੱਛਾਂ ਨਹੀਂ ਮਤਲਬ ਸਰਦਾਰੀ ਨੂੰ ਪ੍ਰਮੋਟ ਕਰਨ ਲਈ। ਜਿਹੜਾ ਜਦੋਂ ਉਹਨੇ ਕਹਿਣਾ ਵੀ ਆ ਜਾ ਵੀ ਸਿਲੰਡਰ, ਉਹ ਥੋੜ੍ਹਾ ਪਰ ਜਿਹੜਾ ਹੁੰਦਾ ਸਪੀਡ ਦੇ ਨਾਲ ਹੈ ਜੀ। ਇੱਥੇ ਗੱਡੀ ਨੂੰ ਸਿਰਫ ਐਜ਼ ਏ ਪ੍ਰੋਪ ਹੀ ਯੂਜ਼ ਕਰ ਲਓ। ਗਾਣੇ ਐਵੇਂ ਨਹੀਂ ਸ਼ੂਟ ਹੁੰਦੇ, ਬਹੁਤ ਕੁਛ ਦੇਖਣਾ ਪੈਂਦਾ ਜੀ। ਲੋਕੇਸ਼ਨ ਕਲੀਅਰ ਹੋ ਰਹੀ ਹੈ। ਕੀ ਕਹਿਣਾ ਚਾਹੂੰਗੀ ਗਾਣੇ ਬਾਰੇ ਦੱਸ ਦਿਓ, ਦਰਸ਼ਕ ਦੇਖ ਰਹੇ ਜੀ। ਮੈਂ ਇਹੀ ਕਹਿਣਾ ਚਾਹੂੰਗੀ, ਸਰਦਾਰੀ ਨੂੰ ਪ੍ਰਮੋਟ ਕੀਤੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਹਾਂਜੀ, ਮੈਨੂੰ ਲੱਗਦਾ ਜੀ ਸਾਰਿਆਂ ਨੂੰ ਪਸੰਦ ਆਵੇਗਾ। ਬਸ ਇੱਥੋਂ ਤੱਕ ਆਉਣਗੇ ਦੇਖਦੇ ਨੇ ਲੋਕ ਜਦੋਂ ਪੂਰਾ ਤੇਰੇ ਨਾਲ ਵੇ ਲੱਗਣੋ ਜਾਣ ਕਦੇ ਨਜ਼ਰਾਂ ਵੱਖਰੀ ਹੀ ਮੁੰਡਿਆਂ ਤੇ ਜਾਣ ਰੱਖਦਾ। ਠੀਕ ਹੈ, ਥੋੜ੍ਹੀ ਐਂਟਰੀ ਹੋ ਗਈ ਹੈ, ਚੱਲ ਫੜ ਮੈਂ ਚੱਕ ਕੇ ਕਰਨਾ। ਠੀਕ ਹੈ, ਯੈਸ ਮੁਮਤਾਜ ਕਮ। ਸ਼ੂਟਿੰਗ ਦੇ ਫੁਲਕੇ ਬਹੁਤ ਛਕੇ ਆ ਜੀ ਅਸੀਂ, ਤੁਸੀਂ ਵੀ ਲੈ ਲਓ ਵੀਰ। ਹਾਂ ਹਾਂ, ਪਾ ਦਿਓ ਜੀ ਇੱਕ ਰੱਖ ਦਿਓ, ਕਿਉਂਕਿ ਸਵੇਰ 5 ਵਜੇ ਦਾ ਉੱਠਿਆ ਸੀ ਮੈਂ। ਆਹੋ, ਮੇਰੇ ਨਾਲ ਚਾਹ ਪੀਤੀ ਹੋਈ ਹੈ ਜੀ, ਹੈ ਨਾ? ਦੇਖੋ ਜੀ, ਗਾਣਾ ਬਣਾਉਣਾ ਵੀ ਕੋਈ ਸੌਖੀ ਗੱਲ ਨਹੀਂ, ਹੈ ਨਾ ਜੀ? ਅਤੇ ਪਰੌਂਠੇ ਬਣਾਉਣੇ ਵੀ ਲਓ ਜੀ, ਫਿਰ ਅਸੀਂ ਉਹਨਾਂ ਥੋੜ੍ਹਾ ਸ਼ੂਟ ਦੇ ਵਿੱਚੋਂ ਟਾਈਮ ਕੱਢ ਕੇ ਅਸੀਂ ਕਿਹਾ ਚਲੋ ਨੂਰ ਅਤੇ ਬਾਈ ਮੋਟੇ ਨੂੰ ਮਿਲ ਕੇ ਆਈਏ, ਅਤੇ ਜਾ ਰਹੇ ਸੀ ਉੱਧਰ ਨੂੰ, ਦੇਖਦੇ ਹਾਂ ਬਾਈ ਸਾਨੂੰ ਮਿਲਦਾ ਕਿ ਨਹੀਂ ਮਿਲਦਾ, ਅਤੇ ਬਾਕੀ ਉੱਥੇ ਪਹੁੰਚ ਕੇ ਨੂਰ ਦੇ ਘਰ ਪਹੁੰਚ ਗਏ ਆਪਾਂ, ਹੈ ਨਾ? ਅਤੇ ਬਾਹਰ ਖੜ੍ਹੇ ਹਾਂ, ਗੇਟ ਖੜਕਾਇਆ, ਹਜੇ ਦੇਖੋ ਕੌਣ ਆਉਂਦਾ ਕੌਣ ਨਹੀਂ ਆਉਂਦਾ ਜੀ। ਨਾਲ ਇੱਕ ਮਿੰਟ ਵੜ ਕੇ, ਠੀਕ ਹੈ ਨਾ? ਪਾਈ ਨਹੀਂ ਫਿਰ ਵੀਡੀਓ ਬਣਾਉਂਦੇ ਹਾਂ। ਕਿਹੜੀ ਕਲਾਸ 'ਚ? ਫਸਟ ਕਲਾਸ। ਫਸਟ ਅਸੀਂ ਨਾ ਤੁਹਾਡੇ ਪਿੰਡ ਆਏ ਸੀ, ਸ਼ੂਟ ਚੱਲਦਾ ਪਿਆ ਸਾਡਾ।
तो टिकटॉक तो बंद हो गया हूँ, फिर किधर ते पाई है वीडियो? यूट्यूब ते और फिर डायलॉग का सुना फिर कोई याद है दूर जाने लोड़ ने बी बी जी मिल लो संदीप ने ਤੱਕੇ ਪਏ ਆ ਹਜੇ ਤਾਂ ਸਾਰੇ ਵੱਜੇ 2:30 ਆ ਤੇ ਸ਼ੂਟ ਦਾ ਹਜੇ ਕਿੰਨੇ ਪਰਸੈਂਟ ਹੋਇਆ ਇਹ ਸਾਰਾ ਸਿਰਫ 40% 40-50% ਹੋਇਆ ਜਣਾ ਤੇ ਆਪਣਾ ਸ਼ੂਟ ਚੱਲਦਾ ਪਿਆ ਵਾ ਕਰ ਦਿਓ ਵਿਹਲੇ ਸਾਨੂੰ ਛੇਤੀ ਚਾਹ ਲਿਆ ਦਿਓ ਯਾਰ ਕੋਈ ਤੁਹਾਨੂੰ ਭਾਈ ਸਾਹਿਬ ਜੀ ਕਿੱਦਾਂ ਬਹੁਤ ਗੁੱਡ ਆਈ ਆਇਓ ਲੰਗਰ ਛਕਾਈਏ ਆ ਲਓ ਸਾਡੇ ਕਮਲ ਭਾਜੀ ਸਤਿ ਸ਼੍ਰੀ ਅਕਾਲ ਜੀ ਆ ਜਾਓ ਲੰਚ ਟਾਈਮ शूटिंग ते हमेशा बंदा सबर आला आयो जिस सबर है ना ओही आयो और कोई ना आयो बिलकुल देखने वाला ज्यादा थक जांदा काम करने वाला नहीं थकदा होंदा I am right? बिल्कुल मेरी अंग्रेजी सही है बिल्कुल ओके कोक आ भी ठीक है मैं होर ना तुसी होर को समझ लो हुन मैं अंग्रेजी बोलन लग गया तुसी कहो कदे आवे ना ये भी होता वा मिल दे फिर चलो तो आपा पहुंच गया वापस स्टूडियो ते व्लॉग होन जा रहा खत्म ते जेडी साडे चेहरे ते स्माइल है एहो सब तो बड़ी स्माइल है क्योंकि साडे कोल स्माइल ਓ ਫਾਈਨਲੀ ਆਪਾਂ ਪਹੁੰਚ ਗਏ ਆ ਵਾਪਸ ਸਟੂਡੀਓ ਜਿਹੜੀ ਸਮਾਈਲ ਹੈ ਤਾਂ ਵਾ ਕਿਉਂਕਿ ਸਾਨੂੰ ਇਹ ਵਾਲਾ ਕਲਿੱਪ ਤਿਆਰ ਕਰਦੇ ਕਰਦੇ ਘੱਟੋ ਘੱਟ 15-20 ਵਾਰ ਸਾਨੂੰ ਰੀਟੇਕ ਕਰਨਾ ਪਿਆ ਕਿਉਂਕਿ ਸਾਡਾ ਹਰ ਵਾਰੀ ਹਾਸਾ ਨਿਕਲ ਜਾਂਦਾ ਠੀਕ ਹੈ ਪਰ ਪਲੀਜ਼ ਇਸ ਵਾਰ ਅਸੀਂ ਥੋੜ੍ਹਾ ਜਿਹਾ ਸੀਰੀਅਸ ਹੋ ਗਏ ਬਾਈ ਸੀਰੀਅਸ ਹੋ ਜਾ ਕੇ ਮਤਲਬ ਵਾਪਸ ਆ ਕੇ ਵਲੌਗ ਖਤਮ ਹੋਣ ਵਾਲਾ ਹੈ ਠੀਕ ਹੈ ਓਕੇ ਤੇ ਵਲੌਗ ਮੈਨੂੰ ਸ਼ੂਟ ਕਰਦੇ ਬਹੁਤ ਮਜ਼ਾ ਆਇਆ ਬਹੁਤ ਇੰਜੋਏ ਕੀਤਾ ਉਮੀਦ ਕਰਦਾ ਤੁਸੀਂ ਵੀ ਬਹੁਤ ਇੰਜੋਏ ਕੀਤਾ ਹੋਊਗਾ ਤੇ ਜੇ ਫਿਰ ਵੀ ਕੋਈ ਕਮੀ ਪੇਸ਼ੀ ਰਹਿ ਗਈ ਤਾਂ ਉਹੀ ਅੱਗੇ ਵਾਲਾ ਕਿ ਕਮੈਂਟ ਕਰ ਦਿਓ ਪਰ ਤੁਸੀਂ ਕਰਦੇ ਨਹੀਂ ਯਾਰ ਕਰ ਦਿਓ ਪਲੀਜ਼ ਕਰ ਦਿਓ ਤੇ ਨੈਕਸਟ ਵਲੌਗ ਬਹੁਤ ਹੀ ਜਲਦੀ ਆਉਣ ਵਾਲਾ ਬਹੁਤ ਤੱਕੜ ਵਲੌਗ ਹੈ ਤੇ ਕਿਹਦੇ ਨਾਲ ਆਉਣ ਵਾਲਾ ਹਜੇ ਨਹੀਂ ਹੈਨਾ ਬਾਅਦ ਵਿੱਚ ਦੱਸਾਂਗੇ ਕਿ ਕਿਹਦੇ ਨਾਲ ਹੈ ਪਰ ਇਹ ਵਾਲਾ ਵਲੌਗ ਪਲੀਜ਼ ਲਾਈਕ ਕਮੈਂਟ ਬਣਦਾ ਯਾਰ ਤੁਹਾਡਾ ਭਰਾ ਮਿਹਨਤ ਕਰਦਾ ਪਿਆ ਯਾਰ ਠੀਕ ਹੈ ਚੱਲ ਠੀਕ ਹੈ ਮੈਂ ਹਜੇ ਨਵਾਂ ਹੈਗਾ ਹਨਾ ਪਰ ਯਾਰ ਮਿਹਨਤ ਤਾਂ ਕਰਦੇ ਪਏ ਕਰ ਦਿਓ ਯਾਰ ਪਲੀਜ਼ ਸਬਸਕ੍ਰਾਈਬ ਕਰ ਦਿਓ ਲਾਈਕ ਕਰ ਦਿਓ ਕਮੈਂਟ ਕਰ ਦਿਓ ਤੇ ਆ ਰਹੇ ਹਾਂ ਨਵਾਂ ਵਲੌਗ ਲੈ ਕੇ